How are you doing? The cup of tea. यार मैं तो करके पछताया इन्हों है कि मेरा मंजा बाहर कढ़ दे, मैं तपी जाना बाहर है, तंग हो जाना, आप अंदर बैठा पड़ के करदा की है, हे समझ नहीं आने, हाँ करी की जाता है। वरिंदर गल सुन, हाँ जी सर, फसल बढ़िया होगी अपनी? हाँ जी, हो रहा ही टेंशन थी, ऐतकी मीह भी बहुत पई, नेरी भी बहुत आईया। ये तो परमात्मा का होंदा सारा कुछ, पर इन्ना है भी लेन देन करके ना चार पैसे बच गए इस बारी। हाँ ये तो है, बहुत सारी लग गई अपनी। मान बेड़ दा बेला मैं तो जमे ही। चलो ओ वरिंदर, बापू मारदा हका, मैनू भी आवाज दी तां आई, देखियो मड़ा जी ओ मेरे कन्नी भी देख ला, मैं बाहर तपी जाना। ओ हां बापू, ओ हां बापू की हो गया, आवाजा मरी जाना यार। हुण सुन गया तैनू, दो घंटे हो गए मैनू तपी जांदे नू, धुप नहीं दिसदी, अंदर वड़ के बह गए ला के एसी। तू हद हो गई बापू तेरे वाली, तू आपे तो कहना, कहना मंजी मेरी बाहर कढ़ दूं, जब तैनूं मैं कही तो गया भी बापू बरेंडे च पै जा, पखा बंद कर ला जे पाख है, तू आपे कहना मंजी मेरी बाहर, ठंड लगती हैगी, हुण तू औखा हो जाना यार। ओए इन्ना बीमार ठमार रहना मैं, माड़ा मोटा तां रहम कर लो, दवाई बूटी कदे, तैनूं मैं भी नहीं पता भी अज मैं दवाई लियाउणी, अंदर बैठा 2 बजे, तैनूं डाक्टर ने कहा सी 2 बजे आ जी। ओ बापू, ओ मैनूं भी पता भी 2 बजे दवाई लेके आनी, 2 तां बजे ही नहीं, 11:30 होए ने हल, 11 बजे तेरी मंजी बाहर कढ़ी थी। चल बापू ए कर, तू आ जा, तेनू दवाई दवा लैना। ला मंजा अंदर कर दे, मंजा मैं कर दूंगा, तू जा पखा ला के तू बैठ जा। यार क्या दस, पहला कहना मंजी बाहर कढ़ दे मेरी, हुण कहना मंजी अंदर कर दे। इक तां कोई कम हुंदा भी तू प्यार नाल कह दे, रौला पा के कहना हुंदा इहने। अज फेर दर्द हो जांदा है, तैनू की बणूगा, की दवाई फेर लैणी पैणी। लै बापू आराम करना, आराम कर लै, दवाई लेनी दवाई लैण चल। दवाई जगी डाक्टर कोल मैनूं फेर लै जाएगा तू, मैनूं तां देखण नहीं होर डंगर डाक्टर लगदा। ओ बाप दे कोले लै जा मैनूं, कोई शहर ते लै जा, नहीं मैं कुड़ी नूं फोन करदा ना, मैनूं दवा दू जे थोड़े तों नहीं दवाई दवाई जांदी। ओ बापू सुन भी लै, मैं की कही जाना, ओ सारा परिवार जग्गी कोले लोट आउंदा, तू भी इन्ने साल ते जग्गी कोले लैके जा रहा है सानू, हुण तू आप बीमार हैगा, मैं उत्थे नहीं जाना। बाबा जिथे तै जाना तू चल, पर रौला ना पा यार, कलेस ना करया कर, कलेस ना करया कर। ओ चल ठीक है बापू, मैं बटू हर चाबी चक लिया वा, तैनू दवा लैनो दवाई। मैं रहन दे रहन दे, मैं तां कुड़ी नूं फोन करदा, तुसीं दवाओगे दवाइयां बापू जी? ओ बापू तैनू मैं कही तां जाना यार, दवाई मैं दवा लियाऊंगा, तू कुड़ी नूं कदे फोन लाण लग जाना हरेक वारी। बापू जी मेरी गल सुनो, जिथों तुसीं कहिंदे हो ना असीं उत्थों दवाई दवा दांगे। मैं जग्गी डाक्टर कोल नहीं जाणा। ओ बापू तू जग्गी कोल ना जाई, जिथे तू कहेगा उत्थे ले चलदा, पर आ ना कुड़ी नूं फोन ना लाया कर हरेक गल च, ਮਾੜੀ ਜਿਹੀ ਗੱਲ ਹੁੰਦੀ ਚੱਕ ਕੇ ਮੈਂ ਕੁੜੀ ਨੂੰ ਫੋਨ ਲਾਉਂਦਾ, ਮੈਂ ਕੁੜੀ ਨੂੰ ਫੋਨ ਲਾਉਂਦਾ, ਉਹ ਵਿਹਲੀ ਥੋੜ੍ਹੋ ਹੈ ਕੁੜੀ ਵੀ ਵਾਰ ਵਾਰ ਵੀ ਆਈ ਜਾਊਗੀ। ਤੂੰ ਐਂ ਕਰ ਆਹ ਫੋਨ ਪਾ ਜੇਬ 'ਚ, ਤੂੰ ਜਿੱਥੇ ਤੇ ਦਵਾਈ ਲੈਣੀ ਹੈ ਮੈਂ ਤੈਨੂੰ ਉੱਥੇ ਹੀ ਲੈ ਚੱਲੂੰ, ਪਰ ਆਹ ਕੁੜੀ ਨੂੰ ਫੋਨ ਨਾ ਲਾਇਆ ਕਰ, ਐਂ ਕਰ ਜਾ ਮੇਰੀ ਚਾਬੀ ਹਰ ਬਟੋ ਲੈ ਕੇ ਆ। ਹਾਂਜੀ ਮੈਂ ਲੈ ਕੇ। ਚੱਲ ਪਾ ਜੂ ਤੇ ਚੱਲੀਏ, ਚੱਲ ਲੈ ਬਾਪੂ। ਹੁਣ ਆਹ ਡਾਕਟਰ ਸਭ ਤੋਂ ਵਧੀਆ ਔਰ ਮਹਿੰਗਾ ਡਾਕਟਰ ਹੈਗਾ, ਠੀਕ ਹੈ, ਤੈਨੂੰ ਇਸ ਤੇ ਦਵਾਈ ਦਵਾਉਣ ਆਇਆ ਮੈਂ, ਆ ਜਾ। ਚੱਲ ਕੀ ਰਿਹਾ ਇਹਨਾਂ ਦਾ, ਕਿਉਂਕਿ ਪੁੱਠੀ ਸਿੱਧੀ ਗੱਲ ਹੋਈ, ਮੈਂ ਕੁੜੀ ਨੂੰ ਜਦੇ ਫੋਨ ਮਾਰ ਦੇਣਾ। ਚੱਲ ਆ ਜੂਗਾ, ਹੋਰ ਕੀ ਆ, ਫਿਰ ਕਰਦੇ ਆ ਗੱਲ, ਮੈਨੂੰ ਵੀ ਪਤਾ ਨਹੀਂ ਲੱਗ ਰਿਹਾ ਨਾ ਉਹਨੇ ਕੁਛ ਦੱਸਿਆ। ਉਹ ਬਾਪੂ ਤੂੰ ਆ ਖੜ ਕੇ ਆ ਕੇ ਚੱਲੀਏ ਫਿਰ। ਉਹ ਤੂੰ ਐਂ ਦੱਸ ਮੈਨੂੰ, ਮੈਨੂੰ ਬਾਹਰ ਕਿਉਂ ਕੱਢਿਆ ਇਹਨਾਂ ਨੇ, ਡਾਕਟਰ ਕਿਉਂ ਮੈਨੂੰ ਕਹਿੰਦਾ ਤੂੰ ਬਾਹਰ ਚੱਲ। ਉਹ ਦਵਾਈ ਸਮਝਾਉਣੀ ਸੀ, ਤੂੰ ਘਰੇ ਆ ਜਾ, ਤੈਨੂੰ ਮੈਂ ਦੱਸਦਾ। ਉਹ ਦਵਾਈ ਸਮਝਾਉਣੀ ਸੀ, ਦਵਾਈ ਫਿਰ ਤੈਨੂੰ ਇਕੱਲੇ ਨੂੰ ਸਮਝਾਊਗਾ, ਮੈਨੂੰ ਨਹੀਂ ਦੱਸੂਗਾ। ਉਹ ਡਾਕਟਰ ਕਹਿੰਦਾ, ਬਜ਼ੁਰਗ ਕਹਿੰਦਾ ਪੜ੍ਹਿਆ ਲਿਖਿਆ ਨਹੀਂ ਹੈ, ਦਵਾਈ ਸਮਝ ਲੱਗਣੀ ਨਹੀਂ, ਤੂੰ ਸਮਝ ਜਾ ਦਵਾਈ, ਚੱਲ ਆ ਜਾ, ਤੂੰ ਘਰੇ ਆ ਜਾ, ਤੈਨੂੰ ਮੈਂ। ਲੈ ਬਾਪੂ ਹੁਣ ਨਾ ਦਵਾਈ ਟਾਈਮ ਨਾਲ ਲੈ ਲਿਆ ਕਰ। ਚੱਲ ਆ ਜਾ। ਚੱਲ ਤੂੰ ਮੈਂ ਦਰਵਾਜ਼ਾ ਲਾ ਕੇ ਆਇਆ।
ਕਿਹੜੀਆਂ ਚੁਗਲੀਆਂ ਕਰਦੇ ਹੋ ਡਾਕਟਰ ਕੋਲ? ਚਲ ਬਾਪੂ ਪਹਿਲਾਂ ਮੈਨੂੰ ਆਇਆ ਦੱਸ ਮੈਨੂੰ ਬਾਹਰ ਕਿਉਂ ਕੱਢਿਆ ਸੀ ਡਾਕਟਰ ਨੇ? ਬਾਪੂ ਅੰਦਰ ਆ ਜਾ ਪਹਿਲਾਂ ਯਾਰ, ਗਰਮੀ ਬਹੁਤ ਆ ਗਈ, ਅੰਦਰ ਆ ਜਾ। ਲੈ ਹੁਣ ਦੱਸ ਕੀ ਕਹਿੰਦਾ? ਮੇਰੇ ਕੋਲ ਚਾਲਾਂ ਨਾ ਚੱਲੋ, ਮੈਨੂੰ ਸਾਰਾ ਪਤਾ। ਉਹ ਬਾਪੂ ਮੈਂ ਕਿਹੜੀਆਂ ਚਾਲਾਂ ਖੇਡ ਲਈਆਂ? ਤੈਨੂੰ ਦਵਾਈ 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 ਦਵਾ ਕੇ ਤੂੰ ਸਿੱਧਾ ਘਰੇ ਆ ਗਿਆ। ਜੂਸ ਮੈਂ ਤੈਨੂੰ ਪੁੱਛਿਆ, ਤੂੰ ਮਨਾ ਕਰਤਾ, ਕਿਹੜੀ ਚਾਲ ਹੋ ਗਈ ਯਾਰ ਇਹ? ਗੁਰਿੰਦਰ ਮੈਨੂੰ ਸਾਰਾ ਪਤਾ, ਤੁਹਾਨੂੰ ਤਾਂ ਐਂ ਹੋ ਰਿਹਾ ਬੜਾ ਵਸਾ ਕਦੋਂ ਮਰ ਜੇ ਹੈ। ਓ ਮੈਂ ਜ਼ਮੀਨ ਕਿੱਥੇ ਲੈ ਕੇ ਜਾਣੀ ਆ? ਹੇ ਵਾਹਿਗੁਰੂ, ਡਾਕਟਰ ਨਾਲ ਕੀ ਗਿੱਟ ਮਿੱਟ ਕਰਕੇ ਮੈਨੂੰ ਸਾਰਾ ਕੁਛ ਪਤਾ। ਇਹ ਮਰੇ ਬਸ ਜ਼ਮੀਨ ਇਹਦੇ ਨਾਲ ਕਰਦੇ, ਤਾਂ ਹੀ ਤਾਂ ਮੈਂ ਕੁੜੀ ਕੋਲੇ ਜਾਂਦਾ, ਦਵਾਈ ਤੁਹਾਡੇ ਤੋਂ ਸਰਦੀ ਨਹੀਂ। ਉਹ ਬਾਪੂ ਉਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਯਾਰ ਤੂੰ? ਉਹ ਤੈਨੂੰ ਕੌਣ ਮਾਰਨਾ ਚਾਹੁੰਦਾ, ਕਿਹੜੀ ਜ਼ਮੀਨ, ਕਿਹੜਾ ਡਾਕਟਰ, ਕਿਹੜੀ ਗਿੱਡ ਮਿੱਟ। ਰਹੀ ਗੱਲ ਦਵਾਈ ਦਵਾਉਂਦੇ, ਸ਼ਰਮਾ ਡਾਕਟਰ ਸਭ ਤੋਂ ਮਹਿੰਗਾ ਡਾਕਟਰ ਹੈਗਾ, ਰੁਪਈਆ 1800 ਲੈ ਲਿਆ ਮੇਰੇ 'ਤੇ ਉਹਨੇ। ਤੂੰ ਹੁਣ ਕਹਿੰਦਾ ਦਵਾਈ ਨਹੀਂ ਦਵਾਉਂਦੇ ਹੈਗੇ, ਇਸ ਤੋਂ ਉੱਪਰ ਅਸੀਂ ਕੀ ਕਰਦੀ? ਜਾਨ ਦੇ ਦੀ ਹੁਣ ਆਪਣੀ? ਨਾ ਤਾਂ ਤੇਰੇ ਵਹਿਮ ਦਾ ਇਲਾਜ ਹੈ ਮੇਰੇ ਕੋਲ, ਨਾ ਇਹ ਤੇਰੀ ਗੱਲ ਦਾ ਜਵਾਬ ਹੈ ਮੇਰੇ ਕੋਲ। ਤੂੰ ਦਵਾਈ ਲੈ ਕੇ ਆਪਦਾ ਠੀਕ ਹੋ ਜਾ। ਚੰਗਾ ਫਿਰ ਮੈਨੂੰ ਐਂ ਦੱਸ ਵੀ ਡਾਕਟਰ ਨੇ ਮੈਨੂੰ ਬਾਹਰ ਕਿਉਂ ਕੱਢਿਆ? ਉਹ ਬਾਪੂ ਉਹ ਤੇਰੇ ਦਿਮਾਗ ਨੂੰ ਬੁਖਾਰ ਚੜ ਗਿਆ। ਉਹ ਡਾਕਟਰ ਕਹਿੰਦਾ ਸਿਆਣਾ ਸਰੀਰ ਹੈ, ਬਜ਼ੁਰਗ ਹੈ, ਦਵਾਈ ਨਹੀਂ ਪਤਾ ਲੱਗਣੀ ਇਹਨੂੰ, ਤੈਨੂੰ ਦਵਾਈ ਮੈਂ ਸਮਝਾ ਦਿੰਦਾ, ਤੈਨੂੰ ਤਾਂ ਬਾਹਰ ਕੱਢਿਆ ਤਾ। ਤਾਂ ਤੇਰੇ ਮਨ ਨੂੰ ਐਂ ਹੋਗਾ ਵੀ ਡਾਕਟਰ ਨਾਲ ਗਿੱਟ ਮੀਟ ਕਰਕੇ ਤੇਰੇ ਮੈਂ ਟੀਕਾ ਲਵਾ ਦਊਂ ਜ਼ਹਿਰਦਾ? ਹੈ ਐਂ ਨਹੀਂ ਹੋਏ ਕਰਦਾ, ਤੂੰ ਦਵਾਈ ਲੈ ਲੈ ਆਪਦੀ, ਆਰਾਮ ਕਰ ਲੈ। ਪਹਿਲੀ ਗੱਲ ਤਾਂ ਦਵਾਈ ਨਹੀਂ ਦਵਾਉਂਦੇ, ਫਿਰ ਹੁਣ 1800 ਵੀ ਗਿਣਾ ਗਿਆ, ਤਾਂ ਹੀ ਤਾਂ ਮੈਂ ਕੁੜੀ ਨੂੰ ਫੋਨ ਕਰਦਾ। ਉਹ ਪਾਣੀ ਤਾਂ ਦੇ ਦੇ ਹੁਣ, ਸੁੱਕੀ ਹੋਈ ਲੈ ਲੈ ਦਵਾਈ। ਉਹ ਲਿਆ ਬਾਪੂ ਪਾਣੀ ਲੈਣ ਗਿਆ ਅੰਦਰ। ਬਸ ਅਸੀਂ ਕੰਮ ਨਿਬੜਦੇ ਹੈਗਾ, ਲੈ 8 ਵੱਜ ਗਏ, ਬਾਪੂ ਜੀ ਨੂੰ ਰੋਟੀ ਪੁੱਛੇ ਲਵਾਂ। ਬਾਪੂ ਜੀ ਰੋਟੀ ਲਿਆ ਦਾ ਜਨੂ? ਨਾ ਪੁੱਤ ਮੈਂ ਨਾ ਦਵਾਈ ਲੈ ਲਈ, ਹਜੇ ਮੈਨੂੰ ਭੁੱਖ ਜੀ ਨਹੀਂ ਹੈਗੀ, ਮੈਂ ਠਹਿਰ ਕੇ ਖਾਊਂਗਾ ਰੋਟੀ। ਚਲੋ ਬਾਪੂ ਜੀ ਜਦੋਂ ਖਾਣੀ ਹੋਊਗੀ ਨਾ ਫਿਰ ਦੱਸ ਦਿਓ, ਠੀਕ ਹੈ? ਫਿਰ ਮੈਂ ਪਾ ਦੂੰਗੀ ਰੋਟੀ, ਠੀਕ ਹੈ ਸ਼ਿਰ। ਗੁਰਿੰਦਰ? ਹਾਂ ਬਾਪੂ। ਰੋਟੀ ਨੂੰ ਨਹੀਂ ਪੁੱਛਿਆ ਨੂੰਹ ਰਾਣੀ ਨੇ ਹਾਲੇ ਤੱਕ ਮੈਨੂੰ? ਰੋਟੀ ਨਹੀਂ ਪੁੱਛੀ? ਇੰਨਾ ਟਾਈਮ ਹੋ ਗਿਆ, ਦੇਖ ਲੈ ਹੁਣ ਤੂੰ। ਕਰਮਜੀਤ ਤੁਸੀਂ ਆ ਗਏ ਜੀ? ਕੀ ਹੋ ਗਿਆ? ਆ ਬਾਪੂ ਕਹਿੰਦੇ ਰੋਟੀ ਦਿੱਤੀ ਮੈਨੂੰ। ਹਾਏ ਬਾਪੂ ਜੀ ਮੈਂ ਤੁਹਾਨੂੰ ਪੁੱਛ ਕੇ ਤਾਂ ਗਈ ਆ। ਭਾਈ 2 ਘੰਟੇ ਹੋ ਗਏ, ਮੈਨੂੰ ਤਾਂ ਜਮੇ ਭੁੱਖਾ ਮਾਰਦਾ ਤੁਸੀਂ। ਹਾਏ ਦੇਖਿਓ ਜੀ ਅੱਧਾ ਘੰਟਾ ਨਹੀਂ ਹੋਇਆ ਜੀ ਜਦ ਮੈਂ ਪੁੱਛ ਕੇ ਗਈ ਆ, ਨਾਲੇ ਮੈਂ ਬਾਪੂ ਜੀ ਨੂੰ ਕਹਿ ਕੇ ਗਈ ਸੀ ਵੀ ਜਦ ਵੀ ਤੁਹਾਨੂੰ ਭੁੱਖ ਲੱਗੀ ਮੈਨੂੰ ਆਵਾਜ਼ ਮਾਰ ਦਿਓ। ਬਾਪੂ ਫਿਰ ਹੁਣ ਕੀ ਬਣ ਗਿਆ? ਤੁਸੀਂ ਕਹਿ ਦਿੰਦੇ ਵੀ ਭਾਈ ਰੋਟੀ ਦੇ ਦਿਓ, ਹੁਣ ਭੁੱਖ ਲੱਗੀ ਮੈਨੂੰ। ਹੁਣ ਤਾਂ ਦੇ ਦਿਓ ਰੋਟੀ, ਮੈਂ ਦਵਾਈ ਵੀ ਲੈ ਲੂੰ, ਹੁਣ ਤਾਂ ਰੋਟੀ ਖਾ ਲੈਣ ਦਿਓ। ਚੱਲ ਮੈਂ ਲਿਆਉਣੀ ਆ। ਰੋਟੀ ਲਿਆਉਂਦੀ ਆ ਉਹ, ਰੋਟੀ ਖਾ ਕੇ ਨਾ ਦਵਾਈ ਲੈ ਲੈਂਦੇ ਹਾਂ ਸ਼ਰਾਬ ਜੀ, ਠੀਕ ਹੈ? ਹੈਲੋ ਬਾਪੂ ਜੀ ਰੋਟੀ। ਹਾਂ ਪੁੱਤ ਲਿਆ। ਪਾਣੀ ਲੈ ਕੇ ਆਈ ਬਾਪੂ ਜੀ ਨਾਲੇ ਮੈਂ। ਓ ਯਾਰ ਰੋਟੀ ਬਣਾਈ ਹੈ ਨਾ? ਦਾਲ ਚੱਜ ਦੀ ਸੁੱਕੀ ਰੋਟੀ ਉਹ। ਗੁਰਿੰਦਰ ਕੀ ਹੋ ਗਿਆ ਬਾਪੂ ਜੀ? ਉਹ ਭਾਈ ਇਹ 'ਚ ਨਾ ਦਾਲ ਨਾ ਲੂਣ ਨਾ ਮਿਰਚ, ਕੀ ਹੈ ਇਹ? ਬਾਪੂ ਜੀ ਪਤਲੀ ਜੀ ਤਾਂ ਅਸੀਂ ਤਾਂ ਕਰ ਰਹੀ ਆ, ਡਾਕਟਰ ਨੇ ਕਿਹਾ ਹੈਗਾ ਵੀ ਘੱਟ ਲੂਣ ਮਿਰਚ ਦੋ। ਇਹਨੂੰ ਚੋਪੜ ਤਾਂ ਦਿੰਦੇ? ਚੋਪੜੀ ਤਾਂ ਹੋਈ ਹੈਗੀ ਬਾਪੂ। ਲੈ ਜਾ ਮੈਂ ਨਹੀਂ ਖਾਣੀ। ਉਹ ਬਾਪੂ ਜੀ ਰੋਟੀ ਖਾ ਲਓ। ਬੀਪੀ ਵੱਧ ਜਾਂਦਾ ਤਾਂ ਕਰਕੇ ਘੀ ਨਹੀਂ ਲਾਇਆ ਹੈਗਾ, ਡਾਕਟਰ ਨੇ ਮਨਾ ਕਰਿਆ ਵੀ ਇਹੋ ਜਿਹਾ ਕੁਛ ਨਾ ਦਿਓ ਇਹਨੂੰ, ਹਲਕਾ ਫੁਲਕਾ ਖਾਣਾ ਦਿਓ, ਤੇਰੀ ਸਿਹਤ ਵਾਸਤੇ ਨੁਕਸਾਨ ਦੇ ਹੈਗਾ। ਓ ਤੁਸੀਂ ਤਾਂ ਮੈਨੂੰ ਇਹੋ ਜਿਹੀ ਰੋਟੀ ਦੇ ਕੇ ਮੈਨੂੰ ਕਿਉਂ ਮਾਰਨ ਦੇ ਤੋਲਿਓ? ਤੁਹਾਨੂੰ ਆਇਆ ਵੀ ਬੁੜਾ ਕਮਜ਼ੋਰ ਹੋ ਜੇ। ਓ ਬਾਪੂ ਇਹ ਨਹੀਂ ਹੈਗਾ ਵੀ ਤੈਨੂੰ ਬੁਖਾਰ ਹੋਇਆ, ਤੈਨੂੰ ਅੰਦਰ ਪ੍ਰੋਬਲਮ ਹੈ ਕੋਈ। ਉਹ ਰੋਟੀ ਤੇਰੇ ਚੱਲਣੀ ਨਹੀਂ ਹੈਗੀ ਤਾਂ ਤੇਰਾ ਲੂਣ ਮਿਰਚ ਹਲਕਾ ਖਾਧਾ, ਅਸੀਂ ਤਾਂ ਆਹੀ ਖਾਧਾ ਹੈਗਾ, ਆਹੀ ਅਸੀਂ ਰੋਟੀ ਖਾਧੀ ਹੈਗੀ। ਓ ਬਾਪੂ ਉਹ ਤੈਨੂੰ ਕਿਉਂ ਵਹਿਮ ਹੋ ਗਿਆ? ਤੈਨੂੰ ਕਿਹਨੇ ਕਹਿਤਾ ਸੀ ਤੈਨੂੰ ਮਾਰਨਾ ਚਾਹੁੰਦੇ ਹੋ? ਤੇਰੇ ਕੰਨ ਤਾਂ ਨਹੀਂ ਭਰਦਾ ਕੋਈ? ਲੱਛਣ ਤਾਂ ਤੁਹਾਡੇ ਆਪਦੇ ਮਾੜੇ ਨੇ,
है फिर कहने कन्न भरदा मेरे किने कन्न भरने आ बापू तू रोटी खा के दवाई ले के आराम नाल सो जा मेरी नींद हराम करके आप सौण नूं चल ते बस तू पता कर तू आ जा तड़के हाँ मैं तो औखा हो रहा बहुत ज्यादा मैं हम तेनू की दसा मैं रोटी भी नहीं मैंने चज नहीं देंदे चंगा तू आ जा यार बापू ने तेरा दिमाग खराब कराया पे हैगा हाय हाय किन्ना दुखी करने लग गया देखियो जद ना तुसी चले जाने होगे खेतों नु इन्ना तंग करदा ना तां ये देखे वी कि पोचा ला रही है मैं बिचे फिरी जाऊगा जुत्तियां ले अज तो देख लो कि मैं बोल रहा थीगा ओ इदा तां आ हाल हैगा इन्हें टिके ते बैठना नहीं हैगा इन्हें सारा दिन इहो जी आना मैं कलेस कद करा मैं कलेस किवें करा हुण तू रोटी खा ला तू बीमार है यार बीमार बंदे रोटी इहो जी दिंदे हुंदे हैगे ਉਹ ਹੋਰ ਦੱਸ ਕੇ ਇਹਨੂੰ ਦੁੱਧ 'ਚ ਪੱਤੀਆਂ ਪਾ ਪਾ ਦੇਵਾਂ ਫਿਰ ਕਹਿ ਦੂਗਾ ਖੁੱਲ ਖੁੱਲ ਕਰੀ ਜਾਂਦੇ ਵੀ ਮੈਂ ਤੰਗ ਹੋ ਗਿਆ ਫਿਰ ਡਾਕਟਰਾਂ ਦੇ ਲਈ ਫਿਰੀ ਜਾਓ ਹੁਣ ਡਾਕਟਰ ਦੇ ਲੈ ਕੇ ਗਿਆ ਤਾਂ ਮੈਂ ਡਾਕਟਰ ਨੇ ਬਾਪੂ ਨੂੰ ਬਾਹਰ ਕੱਢਤਾ ਕਿਉਂ ਕੱਢਿਆ ਤਾ ਵੀ ਸਿਆਣਾ ਸਰੀਰ ਹੈ ਬਜ਼ੁਰਗ ਹੈ ਕਈ ਵਾਰੀ ਬੰਦਾ ਦਿਲ 'ਤੇ ਗੱਲ ਲੈ ਲੈਂਦਾ ਹੈਗਾ ਉਹ ਤਾਂ ਬਾਹਰ ਕੱਢਿਆ ਸੀ ਵੀ ਇਹਨੂੰ ਇਹਦੀ ਬਿਮਾਰੀ ਪਤਾ ਨਾ ਲੱਗੇ ਇਹ ਹੋਰ ਉਲਟ ਪਾਸੇ ਨੂੰ ਲੈ ਗਿਆ ਹੁਣ ਖਾਣਾ ਤਾਂ ਹੀ ਮੈਂ ਹਲਕਾ ਦਿੱਤਾ ਤਾ ਆਹ ਦੇਖ ਲਓ ਹੁਣ ਕਿਵੇਂ ਬੋਲ ਰਿਹਾ ਸੀ ਕਿਆ ਕਰਾਂ ਯਾਰ ਦੁਖੀ ਕਰਿਆ ਬਹਿਣਾ ਤਾਂ ਕੀ ਬਾਪੂ ਨੂੰ ਕਹੀਏ ਜੀ ਬਾਪੂ ਤਾਂ ਸਾਰਾ ਦਿਨ ਲੜਨ ਨੂੰ ਤਿਆਰ ਰਹਿੰਦਾ ਹੈਗਾ ਜੇ ਮੈਂ ਮੂਹਰੋਂ ਬੋਲਣ ਲੱਗ ਗਈ ਨਾ ਆਪਣੇ ਘਰ ਤਾਂ ਰੋਜ਼ ਲੜਾਈ ਪਿਆ ਕਰਨੀ ਹੈ ਰੋਜ਼ ਲੋਕ ਤਮਾਸ਼ਾ ਦੇਖਿਆ ਕਰਨਗੇ ਤੂੰ ਪਾਸੀ ਰਹਿ ਕਰ ਇਸ 'ਤੇ ਠੀਕ ਹੈ ਨਾ ਜੇ ਤੂੰ ਚੁੱਪ ਰਹੂੰਗੀ ਤਾਂ ਘਰ 'ਚ ਕਲੇਸ਼ ਨਹੀਂ ਹੋਊਗਾ ਜੇ ਤੂੰ ਮਾੜਾ ਜਿਹਾ ਕੁਛ ਕਹਿ ਦੇਂਗੀ ਪਲਟ ਕੇ ਇਹਨੇ ਉਹ ਗੱਲ ਤੂੰ ਦਸ ਗੱਲਾਂ ਬਣਾ ਕੇ ਦੱਸੂਗਾ ਮੈਨੂੰ ਕਰਮਜੀਤ ਨੇ ਐਂ ਕਹਿਤਾ ਮੈਨੂੰ ਕਰਮਜੀਤ ਨੇ ਆਹ ਕਰਤਾ ਆਪਣੀ ਗੱਲ ਤਾਂ ਬਾਪੂ ਜਮੀ ਨਹੀਂ ਸਮਝਦੇ ਹੈਗੇ ਆਪਾਂ ਐਂ ਕਰਦੇ ਹਾਂ ਆਪਾਂ ਰਾਣੋ ਨੂੰ ਨਾ ਫੋਨ ਕਰੀਏ ਰਾਣੋ ਨੂੰ ਫੋਨ ਹੋਰ ਉਹ ਸਮਝਾ ਦੂਗੀ ਦੇਖੋ ਨਾਲੇ ਬਾਪੂ ਥੋੜ੍ਹੀ ਜਿਹੀ ਗੱਲ ਮੰਨ ਵੀ ਲੈਂਦਾ ਤੰਗ ਕਰ ਰੱਖਿਆ ਸੱਚੀ ਨੇ ਮੈਂ ਤਾਂ ਤੰਗ ਆਈ ਪਈ ਹਾਂਗੀ ਆਹੋ ਰਾਣੋ ਤੋਂ ਡਰਦਾ ਉਹ ਹਾਂ ਥੋੜ੍ਹਾ ਜਿਹਾ ਡਰਦਾ ਰਾਣੋ ਭੱਜ ਕੇ ਜੇ ਪੈ ਜਾਂਦੀ ਹੈ ਨਾ ਪੈ ਜਾਂਦੀ ਰਾਣੋ ਹਾਂ ਆਹੋ ਚੱਲ ਐਂ ਕਰਦੇ ਹਾਂ ਫਿਰ ਆਪਾਂ ਰਾਣੋ ਨੂੰ ਫੋਨ ਕਰਦੇ ਹਾਂ ਸਵੇਰੇ ਹੁਣ ਤਾਂ ਰਾਤ ਹੋ ਗਈ ਹਾਂ ਕਰਿਓ ਫੋਨ ਤੁਸੀਂ ਹਾਂ ਚੱਲ ਤੂੰ ਐਂ ਕਰ ਤੂੰ ਨਵੇੜ ਲੈ ਕੰਮ ਕਮਾ ਦੇ ਹੋਰ ਮੇਰੇ ਤਾਂ ਭਾਂਡੇ ਹੀ ਪਈਆਂ ਬਾਪੂ ਨੇ ਤਾਂ ਇੰਨਾ ਲੇਟ ਕਰਾਤਾ ਬੋਲ ਬੋਲ ਕੇ ਯਾਰ ਕੀ ਕਰੀਏ ਚੱਲ ਕੋਈ ਨਹੀਂ ਹੁਣ ਤੂੰ ਬੋਲੀ ਨਾ ਕੁਛ ਚੱਲ ਮੈਂ ਵੀ ਬੂਟ ਬਾੜ ਦੇ ਖੋਲਾਂ ਆਪਣੇ ਹਾਏ ਕਿੱਡੀ ਧੁੱਪ ਚੜ੍ਹ ਗਈ ਅੱਜ ਤਾਂ ਲੈ ਸਾਰਾ ਕੰਮ ਪਿਆ ਹੈਗਾ ਮੇਰਾ ਤਾਂ ਜਦੋਂ ਨੂੰ ਨਹਾਉਣੀ ਆ ਉਦੋਂ ਨੂੰ ਪਾਣੀ ਗਰਮ ਹੋ ਜਾਂਦਾ ਹੈਗਾ ਟੈਂਕੀ ਦਾ ਫਟਾਫਟ ਕੰਮ ਨਵੇੜਾਂ ਸਤਿ ਸ਼੍ਰੀ ਅਕਾਲ ਦੀਦੀ ਇਹਨੂੰ ਕੀ ਹੋ ਗਿਆ ਐਂ ਗਾ ਤਾਂ ਬੋਲੀਏ ਮੇਰੇ ਨਾਲ ਮੈਂ ਤਾਂ ਇੰਨੇ ਪਿਆਰ ਨਾਲ ਸਤਿ ਸ਼੍ਰੀ ਅਕਾਲ ਬੁਲਾਈ ਹੈਗੀ ਚਲੋ ਇਹਨਾਂ ਨੇ ਫੋਨ ਕਰਤਾ ਹੁਣ ਤਾਂ ਹੀ ਆਈ ਹੈਗੀ ਤੂੰ ਕੱਲੀ ਬੋਲੀ ਜਾਂਦੀ ਹੈ ਉਹ ਮੈਂ ਕੱਲੀ ਗਾਤੇ ਬੋਲਦੀ ਹਾਂ ਜੀ ਮੇਰੀ ਗੱਲ ਸੁਣੋ ਅੰਦਰ ਰਾਣੋ ਆਈ ਹੈਗੀ ਰਾਣੋ ਤੂੰ ਫੋਨ ਕਰਤਾ ਹੁਣ ਰਾਣੋ ਨੂੰ ਉਹ ਨਹੀਂ ਮੈਂ ਕਿੱਥੇ ਕਰਿਆ ਮੈਂ ਤਾਂ ਤੁਹਾਨੂੰ ਕਿਹਾ ਸੀ ਵੀ ਤੁਸੀਂ ਕਰ ਦਿਓ ਫੋਨ ਮੈਂ ਤਾਂ ਨਹੀਂ ਫੋਨ ਕਰਿਆ ਰਾਣੋ ਨੂੰ ਫਿਰ ਉਹ ਤਾਂ ਅੰਦਰ ਆਈ ਹੈ ਦੇਖਿਆ ਨਾਲੇ ਰੁੱਖੀ ਜੀ ਬੋਲੀ ਹੈ ਮੇਰੇ ਨਾਲ ਰੁੱਖੀ ਜੀ ਬੋਲੀ ਓਹੋ ਮੈਂ ਕਹਿੰਦਾ ਬਾਪੂ ਨੇ ਫੋਨ ਕਰਤਾ ਹੋਵੇ ਆਪਾਂ ਤਾਂ ਪਹਿਲਾਂ ਦੇਖੋ ਤਾਂ ਸੀ ਮਾੜਾ ਜਿਹਾ ਅੰਦਰ ਜਾ ਕੇ ਤੂੰ ਝਾੜੂ ਰੱਖ ਆਪਾਂ ਦੋਏ ਦੇਖ ਦੇਵਾਂਗੇ ਚਲੋ ਮੈਂ ਤਾਂ ਕੰਮ ਪਹਿਲੀ ਸਾਰਾ ਲੇਟ ਤੇ ਆ ਜਾ ਬਾਪੂ ਜੇ ਤੂੰ ਇੰਨਾ ਔਖਾ ਸੀ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਫੋਨ ਕੀਤਾ ਹੁਣ ਵੀ ਤਾਂ ਕਰੇ ਹੀ ਹੈ ਆ ਦੇਖ ਤੂੰ ਕਿੰਨਾ ਕਮਜ਼ੋਰ ਹੋ ਗਿਆ ਪੁੱਤ ਮੈਨੂੰ ਕਿਹੜਾ ਇਹ ਫੋਨ ਕਰ ਦਿੰਦੇ ਮੇਰੇ ਹੱਥ 'ਚ ਤਾਂ ਫੋਨ ਖੋ ਲੈਂਦੇ ਆ ਇਹਨਾਂ ਨੂੰ ਤਾਂ ਆਇਆ ਵੀ ਬੁੜਾ ਕਦੋਂ ਮਰੇ ਨਾ ਬਾਪੂ ਐਂ ਨਾ ਕਹਿ ਕੋਈ ਨਾ ਆ ਲੈਂਦੇ ਇਹਨਾਂ ਨੂੰ ਦੱਸਦੀ ਹਾਂ ਮੈਂ ਤੁਸੀਂ ਅੰਦਰ ਬੈਠੋ ਮੈਂ ਪਾਣੀ ਲੈ ਕੇ ਤੁਹਾਡਾ ਧਿਆਨ ਵੀ ਨਹੀਂ ਰੱਖ ਸਕਦੇ ਸਤਿ ਸ਼੍ਰੀ ਅਕਾਲ ਵੀਰੇ ਹੋਰ ਠੀਕ ਹੈ ਠੀਕ ਤੁਸੀਂ ਰਹਿਣ ਦਿੰਦੇ ਹੋ ਆ ਬਾਪੂ ਦਾ ਧਿਆਨ ਵੀ ਨਹੀਂ ਰੱਖ ਸਕਦੇ ਤੁਸੀਂ ਤਾਂ ਬਾਪੂ ਨੂੰ ਅਸੀਂ ਕੀ ਕਹਿਤਾ ਠੀਕ ਤਾਂ ਹੈ ਬਾਪੂ ਤੁਸੀਂ ਦੱਸੋ ਪੂਰੀ ਗੱਲ ਪੁੱਤ ਨਾ ਤਾਂ ਇਹ ਟਾਈਮ ਨਾਲ ਦਵਾਈ ਦਵਾਉਂਦੇ ਨੇ ਮੈਨੂੰ ਇਹਨਾਂ ਨੂੰ ਤਾਂ ਆਏ ਆ ਕਦੋਂ ਬੁੜਾ ਮਰ ਜੇ ਡਾਕਟਰ ਕਹਿੰਦਾ ਮੈਨੂੰ ਬਾਹਰ ਨਿਕਲ ਜਾ ਪਤਾ ਨਹੀਂ ਕੀ ਅੰਦਰ ਕਰਕੇ ਆਇਆ ਕੀ ਨਹੀਂ ਇਹ ਵਹਿਗੁਰੂ ਉਹ ਕਿੰਨੀ ਗਲਤ ਫਹਿਮੀ ਪਾਲੀ ਬੈਠਾ ਬਾਪੂ ਤੂੰ ਰਾਣੋ ਇਹਨੂੰ ਦਵਾਈ ਦਵਾਈ ਪਿੰਡ ਡਾਕਟਰ ਤੇ ਠੀਕ ਹੈ ਇਹ ਕਹਿੰਦਾ ਮੈਨੂੰ ਆਰਾਮ ਨਹੀਂ ਹੋਇਆ ਮੈਂ ਜਾਣਾ ਨਹੀਂ ਉਹਦੇ ਕੋਲ ਇਹਨੂੰ ਮੈਂ ਫਿਰ ਸ਼ਹਿਰ ਲੈ ਗਿਆ
ਸਭ ਤੋਂ ਵੱਡੇ ਡਾਕਟਰ ਕੋਲ ਲੈ ਗਿਆ, 1800 ਰੁਪਏ ਦੀ ਦਵਾਈ ਦਵਾਈ ਇਹਨੂੰ। ਹੁਣ ਕਹੀ ਜਾਂਦਾ ਮੈਨੂੰ ਖਿਆਲ ਹੀ ਰੱਖਦੇ ਹੈਗੇ। ਲੈ ਹੁਣ 1800 ਬਣਾ ਆਉਣ ਲੱਗ ਗਿਆ ਤਾਂ ਮੈਨੂੰ ਵੀਰੇ। ਹੁਣ ਬਾਪੂ ਝੂਠ ਥੋੜ੍ਹਾ ਨਾ ਬੋਲਦਾ ਵਾ। ਨਹੀਂ ਮੈਂ ਨਹੀਂ ਪੀਣਾ ਹੈਗਾ ਪਾਣੀ, ਰੱਖ ਦੇ। ਪਾਣੀ ਤਾਂ ਪੀ ਲੈ, ਇਹਦੇ ਨਾਲ ਕਾਹਦਾ ਗੁੱਸਾ ਗਾ। ਗੁੱਸਾ ਨਾ ਕਰਾਂ, ਹੋਰ ਕੀ ਕਰਾਂ। ਬਾਪੂ ਦਾ ਧਿਆਨ ਵੀ ਰੱਖਣ, ਬਾਪੂ ਝੂਠ ਥੋੜ੍ਹਾ ਨਾ ਬੋਲਦਾ ਪਿਆ ਆ। ਉਹ ਰਾਣੋ, ਅਸੀਂ ਤੰਗ ਹੈ ਬਾਪੂ 'ਤੇ, ਇਹ ਸਾਤੋਂ ਤੰਗ ਨਹੀਂ ਹੈਗਾ, ਅਸੀਂ ਇਹ ਤੋਂ ਤੰਗ ਹੈ। ਸਾਨੂੰ ਤੰਗ ਬਹੁਤ ਕਰਦਾ ਇਹ। ਕਦੀ ਕਹਿੰਦਾ ਰੋਟੀ 'ਚ ਉਹ ਘੱਟ ਹੈਗਾ, ਕਦੀ ਸਬਜ਼ੀ 'ਚ ਲੂਣ ਘੱਟ ਹੈ, ਕਦੀ ਮੈਨੂੰ ਧੁੱਪੇ ਪਾ ਦਿਉ, ਕਦੀ ਮੈਨੂੰ ਛਾਂ 'ਚ ਪਾ ਦਿਉ। ਹੈ ਇਹ ਤਾਂ ਐਂ ਕਹਿੰਦਾ ਵੀ ਇੱਕ ਬੰਦਾ ਇਹਦੇ 'ਤੇ ਖੜਾ ਰਹੇ ਪੱਕਾ, ਇੰਨਾ ਥੋੜ੍ਹਾ ਹੁੰਦਾ ਗਾ। ਦੀਦੀ ਸਾਰਾ ਦਿਨ ਬੋਲੀ ਜਾਂਦੇ ਆ ਬਾਪੂ ਜੀ, ਉਹ ਤਾਂ ਮੈਂ ਹੀ ਚੁੱਪ ਕਰ ਜਾਂਦੀ ਹਾਂ। ਬਸ ਕਰ ਭਾਬੀ, ਤੇਰੇ ਨਾਲ ਗੱਲ ਕਰਕੇ ਕੋਈ ਫਾਇਦਾ ਨਹੀਂ। ਇਹ ਤਾਂ ਰਾਣੋ, ਬਾਪੂ ਨੇ ਤੈਨੂੰ ਪਹਿਲਾਂ ਫੋਨ ਕਰਤਾ ਤਾਂ ਤੈਨੂੰ ਇਹਦੀ ਗੱਲ ਸੱਚ ਲੱਗ ਰਹੀ ਹੈਗੀ। ਅਸੀਂ ਫੋਨ ਕਰਦੇ ਸੱਚ ਅਸੀਂ ਲੱਗਣਾ ਤਾਂ। ਲੈ ਪੁੱਤ, ਹੁਣ ਮੈਂ ਝੂਠ ਬੋਲਣ ਲੱਗ ਗਿਆ ਇਹਨਾਂ ਕੋਲੇ ਵੀਰੇ, ਮਿੰਤਾ ਕਰਕੇ ਮੈਂ ਇਹਨਾਂ ਤੋਂ ਦਵਾਈ ਮੰਗਾਉਣਾ ਹੈ। ਬਾਪੂ ਜੀ, ਅਸੀਂ ਤੁਹਾਨੂੰ ਉਸੇ ਟਾਈਮ ਤਾਂ ਦਵਾਈ ਦਵਾ ਲਏ, ਪਹਿਲਾਂ ਪਿੰਡ ਦੇ ਡਾਕਟਰ ਦੇ ਲੈ ਕੇ ਗਏ, ਫਿਰ ਜਿੱਥੇ ਤੁਸੀਂ ਗਿਆ ਉੱਥੇ ਲੈ ਗਏ। ਹੋਰ ਦੱਸ ਅਸੀਂ ਕੀ ਕਰੀਏ ਹੁਣ? 1800 ਬਣਾਈ ਜਾਂਦੇ ਨੇ ਕਦੇ। ਭੈਣ ਮੇਰੀ, ਇਹ ਕੋਈ ਤੰਗ ਨਹੀਂ ਕਰਦਾ, ਇਹਨੂੰ ਖੁੱਲ੍ਹਾ ਖਾਂਦਾ ਖੁੱਲ੍ਹਾ ਪੀਂਦਾ, ਕੀ ਕਾਹਦੀ ਕਮੀ ਹੈ? ਸਾਰਾ ਕੁਛ ਤਾਂ ਇਹਦੇ ਕੋਲ ਹੈਗਾ, ਸਾਰੀ ਜ਼ਮੀਨ ਇਹਦੇ ਕੋਲ ਹੈਗੀ, ਅਸੀਂ ਕੀ ਤੰਗ ਕਰਨਾ ਇਹਨੂੰ? ਵੀਰੇ, ਇੰਨਾ ਭੋਲਾ ਵੀ ਨਾ ਬਣ, ਠੀਕ ਹੈ? ਬਾਪੂ ਨੇ ਮੈਨੂੰ ਸਾਰਾ ਕੁਛ ਦੱਸਤਾ ਸੀ ਫੋਨ ਕਰਕੇ, ਤੁਸੀਂ ਤਾਂ ਐਂ ਕਰਦੇ ਹੋ ਜਿਵੇਂ ਤੁਹਾਨੂੰ ਕੁਛ ਪਤਾ ਹੀ ਨਹੀਂ ਹੁੰਦਾ। ਟਾਈਮ ਸਿਰ ਤੁਸੀਂ ਰੋਟੀ ਨਹੀਂ ਦਿੰਦੇ, ਦਵਾਈ ਨਹੀਂ ਦਵਾਉਂਦੇ, ਜੇ ਇਹੀ ਹਾਲ ਰਿਹਾ ਨਾ ਮੈਂ ਬਾਪੂ ਨੂੰ ਨਾਲ ਲੈ ਲੈਣਾ ਆਪਣੇ। ਤੂੰ ਲੈ ਜਾ ਬਾਪੂ ਨੂੰ, ਅਸੀਂ ਕਰਾਉਣਾ ਕੀ ਹੈ ਬਾਪੂ ਤੋਂ? ਸਾਰਾ ਦਿਨ ਕਲੇਸ਼ ਭਾਲਦਾ ਰਹਿੰਦਾ ਹੈਗਾ, ਘਰ ਤੋਂ ਨਿਕਲੂਗਾ, 4 ਦਿਨ ਸ਼ਾਂਤੀ ਰਹੂਗੀ। ਤੁਸੀਂ ਚੁੱਪ ਰਹੋ ਜੀ, ਆਪਣੀ ਜੀ ਕੋਈ ਨਾ ਕੋਈ ਗਲਤੀ ਹੈ। ਪਰ ਬਾਪੂ ਤਾਂ ਦੇਖ ਤੂੰ ਕਿਵੇਂ ਬੋਲਦਾ ਹੈਗਾ। ਕੋਈ ਗੱਲ ਨਹੀਂ ਜੀ, ਵੱਡੇ ਹੈਗੇ, ਬੋਲ ਗਏ, ਕੋਈ ਗੱਲ ਨਹੀਂ, ਕੋਈ ਲੋੜ ਨਹੀਂ ਇਹਨਾਂ ਨਾਲ ਰਹਿਣ ਦੀ। ਚਲੋ ਦੀਦੀ, ਜਿਵੇਂ ਤੁਸੀਂ ਕਹਿਣੇ ਹੋਗੇ ਨਾ, ਅਸੀਂ ਉਵੇਂ ਹੀ ਰੱਖ ਲਾਂਗੇ ਬਾਪੂ ਜੀ ਨੂੰ, ਪਰ ਨਾਲ ਨਾ ਲੈ ਕੇ ਜਾਓ, ਦੇਖਿਓ ਲੋਕ ਕੀ ਕਹਿਣਗੇ ਸਾਨੂੰ। ਨਾ ਉਦੋਂ ਤੁਹਾਨੂੰ ਨਹੀਂ ਪਤਾ ਲੱਗਿਆ ਹੈਗਾ ਲੋਕ ਕੀ ਕਹਿਣਗੇ? ਹੈ ਸ਼ੁਕਰ ਹੈ ਬਾਪੂ ਨੇ ਮੈਨੂੰ ਪੂਰਾ ਹਾਲ ਦੱਸਤਾ, ਵਿਚਾਰਾ ਕਿਵੇਂ ਰੋ ਰੋ ਦਿਨ ਕੱਟਦਾ ਸੀ। ਓ ਬਾਪੂ ਯਾਰ, ਸੱਚ ਦੱਸ ਦੇ ਕੀ ਗੱਲ ਹੈ, ਕਿਉਂ ਸਾਨੂੰ ਤੂੰ ਗੱਲ ਪਾਇਆਗਾ? ਮੇਰੀ ਗੱਲ ਸੁਣੋ ਜੀ, ਬਸ ਆਪਣੀ ਚੀ ਗਲਤੀ ਹੈਗੀ ਕੋਈ ਨਾ ਕੋਈ। ਕੋਈ ਨਾ ਬਾਪੂ ਜੀ, ਜਿਵੇਂ ਤੁਸੀਂ ਕਹੋਗੇ ਨਾ ਉਵੇਂ ਅਸੀਂ ਤਾਂ ਰੱਖ ਲਾਂਗੇ ਤੁਹਾਨੂੰ, ਪਰ ਭੈਣੇ ਹੱਲ ਜਾਣ ਵਾਲੀ ਗੱਲ ਨਾ ਕਰ, ਚੱਲ ਮੈਂ ਰੋਟੀ ਤਿਆਰ ਕਰ। ਕਰਮਜੀਤ, ਬਾਪੂ ਤਾਂ ਤੂੰ ਦੇਖ ਲੈ। ਕੋਈ ਨਾ, ਬਸ ਠੀਕ ਹੈ, ਤੁਸੀਂ ਰਹੋ, ਮੈਂ ਚਾਹ ਬਣਾ ਕੇ ਲਿਆਉਣੀ ਹੈ। ਨਾ ਰਹਿਣ ਦੇ, ਚਾਹ ਨੂੰ ਦੱਸ ਕੀ ਹੈ। ਮੇਰੀ ਗੱਲ ਸੁਣੋ ਦੀਦੀ, ਹੁਣ ਤਾਂ ਗੁੱਸਾ ਥੁੱਕ ਦਿਓ, ਛੱਡ ਪਰਾ, ਮੈਂ ਹੁਣ ਚਾਹ ਲੈ ਕੇ। ਹੁਣ ਚਾਹ ਤਾਂ ਪੀ ਲੈ। ਲੈ ਪੁੱਤ ਪਾਣੀ ਪੀ ਲੈ। ਵੀਰੇ ਹੁਣ ਤਾਂ ਤੇਰੀ ਗਲਤੀ ਮੰਨ ਲਈ, ਜੇ ਗਾਹਾਂ ਨੂੰ ਤੂੰ ਗਲਤੀ ਕੀਤੀ ਆਪਦਾ ਹਿਸਾਬ ਲੈ ਲਿਓ, ਮੈਂ ਵੀ ਘਰ ਬਾਰ ਛੱਡ ਕੇ ਆਉਣਾ ਹੁੰਦਾ, ਮੇਰੇ ਤੋਂ ਨਹੀਂ ਬਾਰ ਬਾਰ ਆਇਆ ਜਾਂਦਾ। ਉਹ ਚੱਲ ਠੀਕ ਹੈ, ਉਹ ਬਾਪੂ ਮਾਫ਼ ਕਰ ਦੇ ਬਾਈ, ਸਾਡੀ ਗਲਤੀ ਹੈ, ਬਸ ਫੋਨ ਕਰ ਲੈ ਕੇ ਸਾਨੂੰ ਦੱਸ ਦਿਆ ਕਰ ਵੀ ਮੈਂ ਫੋਨ ਕਰ ਰਿਹਾਗਾ। ਉਹ ਤਾਂ ਤੈਨੂੰ ਨਹੀਂ ਪਤਾ ਤੇਰੀ ਮਾਂ ਤੋਂ ਬਾਅਦ ਮੈਨੂੰ ਇਹਨਾਂ ਨੇ ਕਿੰਨਾ ਤੰਗ ਕਰਿਆ। ਬਾਪੂ ਤੂੰ ਡਰਨਾ, ਅੱਜ ਸ਼ਾਮ ਤੱਕ ਮੈਂ ਇੱਥੇ ਹੀ ਹਾਂ, ਤੈਨੂੰ ਕੋਈ ਨਹੀਂ ਕੁਛ ਕਹਿੰਦਾ। ਬਾਪੂ ਤੂੰ ਰੋ ਨਾ। ਧੀਏ ਤੈਨੂੰ ਨਹੀਂ ਪਤਾ, ਹੁਣ ਤਾਂ ਮੈਨੂੰ ਘਰ ਬਾਰ ਦਿਖਾਉਣ ਨੂੰ ਪਾਉਂਦਾ। ਉਹ ਬਾਪੂ ਬਸ ਕਰ ਯਾਰ, ਉਹ ਨਹੀਂ ਤੈਨੂੰ ਤੰਗ ਕਰਦੇ ਇਸ ਤੋਂ ਬਾਅਦ, ਠੀਕ ਹੈ? ਗਲਤੀ ਹੋ ਗਈ ਸਾਡੇ ਤੋਂ, ਨਹੀਂ ਤੰਗ ਕਰਦੇ ਇਹਨੂੰ। ਵੀਰੇ ਤੈਨੂੰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਸੀ, ਆਹ ਦੇਖ ਲੈ ਮੇਰੇ ਬਾਪੂ ਦਾ ਕੀ ਹਾਲ ਕਰਤਾ। ਚੱਲ ਕੋਈ ਨਹੀਂ ਬਾਪੂ, ਰੋ ਨਾ ਤੂੰ ਯਾਰ, ਠੀਕ ਹੈ, ਸਾਡੀ ਗਲਤੀ। ਬਾਪੂ ਤੂੰ ਚੁੱਪ ਕਰ ਜਾ, ਕੋਈ ਨਾ ਮੈਂ ਸਮਝਾਤਾ ਇਹਨਾਂ ਨੂੰ। ਚਾਹ ਪਲਾ ਕੇ ਦੇਖਦੀ ਹਾਂ, ਜੇ ਮਾੜਾ ਮੋਟਾ ਠੰਡੀ ਹੋ ਜਾਊ। ਭੱਖੀ ਪਈ ਆ, ਸਾਡੀ ਤਾਂ ਗੱਲ ਹੀ ਨਹੀਂ ਸੁਣਦੀ, ਸਾਰੀ ਗੱਲ ਬਾਪੂ ਜੀ ਦੀ ਸੁਣੀ ਜਾਂਦੀ ਹੈ। ਨਹੀਂ ਤੂੰ ਗੱਲ ਸੁਣ ਮੇਰੀ, ਤੂੰ ਉੱਥੇ ਹੱਥ ਕਿਉਂ ਰੋਕਤਾ ਮੇਰਾ? ਤੁਸੀਂ ਤਾਂ ਜੀ ਪਾਗਲਬੰਦੀ ਕਰ ਰਹੇ ਤੇ, ਤੁਸੀਂ ਤਾਂ ਕਹਿ ਤਾ ਜੀ ਬਾਪੂ ਜੀ ਨੂੰ ਵੀ ਚਲੇ ਜਾਓ ਇੱਥੋਂ। ਮੇਰੀ ਗੱਲ ਸੁਣੋ, ਜੇ ਬਾਪੂ ਜੀ ਚਲੇ ਗਏ ਇੱਥੋਂ ਤਾਂ ਸਾਰਾ ਕੁਛ ਬਾਪੂ ਜੀ ਦੇ ਨਾਲੇ ਜਾਊਗਾ। ਓਹੋ, ਤੈਨੂੰ ਕੀ ਲੱਗਦਾ ਵੀ ਰਾਣੋ ਜ਼ਮੀਨ ਲੈ ਲੂਗੀ? ਉਹ ਤਾਂ ਰੱਜੇ ਪੁੱਜੇ ਕਰਦੀ ਹੈ, ਉਹਨੂੰ ਕੀ ਲੋੜ ਹੈ ਜ਼ਮੀਨ ਦੀ? 1.5 ਕਰੋੜ ਦੀ ਜ਼ਮੀਨ ਹੈ, ਐਡਾ ਵੱਡਾ ਘਰ ਹੈ, ਕਿਹਨੂੰ ਤਿਆਗੇ ਹੈਗਾ? ਹੱਥ ਕਰ ਤੁਸੀਂ ਨੇ ਜਮੀ। ਆਹ ਗੱਲ ਤਾਂ ਤੇਰੀ ਹੈ, ਲਾਲਚ ਤਾਂ ਤਿਆਗਿਆ ਕਿਸੇ ਨੇ, ਹੈ ਨਾ? ਉਹੀ ਤਾਂ ਗੱਲ ਹੈ, ਹੈਗਾ ਬਾਪੂ ਤਾਂ ਬੋਲ ਪੜਾਕਾ, ਬੋਲ ਕੇ ਉਹ ਜਿਹੀ ਹੋ ਜਾਂਦਾ। ਤੁਸੀਂ ਨਾ ਗੁੱਸਾ ਕਰੋ, ਛੱਡ ਪਰਾਂ, ਮੈਂ ਚਾਹ ਪੱਤੀ ਪਾ ਦਾਂ ਇਹਦੇ ਵਿੱਚ, ਫਿਰ ਬੋਲੂਗੀ। ਫਾਇਦਾ ਕੀ ਹੈ, ਨਾਲ ਇਹਨਾਂ ਦੇ ਗੱਲਾਂ ਸੁਣੋ, ਹੋਰ ਨਾ ਬਾਪੂ ਦੇ ਕੰਨ ਭਰ ਚ। ਚੱਲ ਠੀਕ ਹੈ, ਮੈਂ ਵੀ ਹੁਣ ਸਾਂਭਦਾ ਕੰਮ ਨੂੰ, ਹੈ ਨਾ? ਵੀ ਚੱਲ ਕੋਈ ਨਹੀਂ, ਗਲਤੀ ਹੋ ਗਈ, ਹੈ ਨਾ? ਗਲਤੀ ਹੋ ਗਈ, ਕੀ ਇਹੋ ਜਿਹੀ ਗੱਲਾਂ ਦੇਗਾ, ਪਤਾ ਹੀ ਆਪਣੇ ਬਾਪੂ ਦਾ, ਉਮਰ ਹੋ ਹੀ ਜਾਂਦੀ ਹੈ, ਉਹ ਬੋਲ ਪੜਾਕ ਹੋ ਹੀ ਜਾਂਦਾ। ਚੱਲ ਕੋਈ ਨਾ, ਬਣਾ ਲੈ ਚਾਹ। ਹੋਰ ਦੀਦੀ, ਅੱਜ ਦਾ ਦਿਨ ਤਾਂ ਨਾ ਤੁਸੀਂ ਰਹਿ ਹੀ ਜਾਂਦੇ, ਤੁਸੀਂ ਨਾ ਉਹੀ ਕਾਹਲੀ ਕਰ ਰਹੇ ਹੋਵੋਗੇ। ਮੈਂ ਨਾ ਬਾਪੂ ਦਾ ਹਾਲ ਪੁੱਛਣ ਆਈ ਸੀ, ਉਹ ਤਾਂ ਮੈਂ ਦੇਖ ਹੀ ਲਿਆ ਤੁਹਾਡੇ ਹਾਲ। ਮੇਰੀ ਗੱਲ ਸੁਣੋ ਵੀਰੇ, ਤੂੰ ਵੀ ਸੁਣ ਲਾ।
बापू जो कुछ मांगदा ना दे दिया करो, एवें ना करया करो, सियाना शरीर है, माड़ा मोटा तुसी भी तो देखो। चल कोई नहीं, असीं तां जो मांगदा दे दूंगे, फिर तंग आप बाद च होऊगा, फिर सानू भुगतना पैणा। ओने काहनू तंग होणा, रोटी पाणी मांगदा हो चज दी दे दिया करो। डाक्टर ने मना करया लून मिर्च खाण तों, सानू की इस तां दे दिया करांगे। कोई गल नहीं, मना कीता सी, तुसी दे दिया करो चुप करके। चंगा हुण मैं चलदी आ। चल दोबारा शिकायत दा मौका ना आवे वीरे, तू भी सुन लै। मैनूं की है जी, मैं तां दे दिया करूंगी, देखदे जाए हुण फिर बापू नूं मैं की लोट करदी आ। हां देखदे जाए, तुसीं तंग कर रखिया हैगा, उतो ये भी नहीं सुनदी हैगी। अंदर रख दा, एक अज रब ने नेरी मीह जा करता, कड्ढे दे कूड़ा जा बाहर। पता नहीं रब भी की कहंदा, हले मीह पई जांदा, उधरों गर्मी आई जांदी आ, मैनूं तां पुछे ना, इन्ना बुरा हाल हो रहा है। बापू जी। हाँ भाई। देखिए मैनूं कूड़ा कड्ढ देण दो बाहर। ओ भाई फेर ला लियो, इन्नी गर्मी पड़ी है। बापू जी देखिए, तुसीं पखा ला लिया, मेरा सारा कूड़ा तुसीं बाद च ला लियो, मैं तां पहले ही बीमार रहना, ਤੁਹਾਨੂੰ ਆਪਦਾ ਝਾੜੂ ਲਾਉਣ ਦੀ ਲੋੜ ਹੋਈ ਪਈ ਹੈ, ਮੈਨੂੰ ਆਰਾਮ ਕਰ ਲੈਣ ਦਿਓ, ਆਪਦਾ ਫੇਰ ਲਾ ਲਿਓ ਝਾੜੂ ਝੂੜੂ। ਲੜਾਈ ਤੇ ਧਿਆਨ ਹੈ, ਗੱਲ ਨਹੀਂ ਬਾਤ ਨਹੀਂ, ਪੈਣ ਵੇਲੇ ਇਹ ਨਹੀਂ ਟਿਕਣ ਦਿੰਦੇ ਹੈ, ਝਾੜੂ ਚੱਕ ਕੇ ਬਹਿ ਜਾਣਗੇ, ਕਦੇ ਕੁਛ ਕਰ ਲੈਂਦੇ, ਤੇਰੇ ਸੌਣ ਤਾਂ ਦੇ ਦੇ ਘੰਟਾ ਘੜੀ, ਆਰਾਮ ਕਰ ਲੈਂਦੇ, ਧੱਕਿਆ ਧੱਕਿਆ ਆ ਜੱਬ ਕਰਿਆ ਇਹਨਾਂ ਨੇ, ਘਗਰਿੰਦਰ ਦਾ ਤਾਂ ਜਮੀ ਸਰਿਆ ਪਿਆ, ਨਾ ਕਰਦਾ ਨਾ ਕੁਛ ਕਰਨ ਦਿੰਦਾ, ਐਂ ਨਹੀਂ ਵੀ ਖੇਤ ਗੇੜਾ ਮਾਰਿਆ ਮੈਂ ਵਿਹਲਾ, ਰੋਟੀਆਂ ਭਾਲਦਾ ਇੱਥੇ, ਕਿੱਥੇ ਕਿੱਥੇ ਹੱਡ ਤੜਾਵਾਂ ਮੈਂ, ਦਵਾਈ ਬੂਟੀ ਨੂੰ ਵੀ ਔਖਾ ਹੋ ਰਿਹਾ, ਮੈਨੂੰ ਲੱਗਦਾ ਕੁੜੀ ਨੂੰ ਫੇਰ ਫੋਨ ਕਰਨਾ ਪਊਗਾ। ਇਹਨੂੰ ਕੋਈ ਕਮੀ ਨਹੀਂ, ਆਊਗਾ ਬਾਹਰ ਤੋਂ ਆ ਕੇ ਭੁੱਖਾ ਲਾ ਲੂਗਾ, ਦਿਮਾਗ ਖਰਾਬ ਕਰਿਆ ਯਾਰ, ਦਵਾਈ ਵੀ ਖਤਮ ਹੋ ਗਈ। ਬਾਪੂ ਹਾਂ, ਉਹ ਖੇਤ ਗੇੜਾ ਮਾਰਿਆ ਗਾ ਨਹੀਂ? ਮੈਂ ਤਾਂ ਗਿਆ ਨਹੀਂ ਹੈਗਾ ਯਾਰ। ਗੁਰਿੰਦਰ ਹਾਂ, ਐਂ ਕਰਨ ਮੈਨੂੰ ਤਾਂ ਦਵਾਈ ਲਿਆ ਕੇ ਦੇ, ਪੱਤਾ ਫੇਰ ਦੇਖਾ, ਖਤਮ ਹੋ ਗਿਆ, ਦੋ ਹੀ ਗੋਲੀਆਂ ਰਹਿ ਗਈਆਂ ਮੇਰੇ ਕੋਲੇ ਹੈ, ਅਤੇ ਨਾਲੇ ਤੂੰ ਸਰਦਾਰ ਜੀ ਖੇਤ ਗੇੜਾ ਗੋੜਾ ਮਾਰ ਲਿਆ ਕਰ। ਉਹ ਮੈਂ ਚੱਲਿਆ, ਹੁਣ ਮੀਂਹ ਪਈ ਜਾਂਦਾ ਸੀ, ਮੈਂ ਚੱਲ ਮਾਰਿਆ ਮੈਂ ਗੇੜਾ, ਚੱਲ ਦਵਾਈ ਲਿਆਉਣ ਦੂੰਗਾ, ਚੱਲ ਮੈਂ ਗੱਡੀ ਲੈ ਜੂੰਗਾ। ਸੁਣ ਮੈਨੂੰ ਠੰਡਾ ਜਿਹਾ ਦੁੱਧ ਲਿਆ ਕੇ ਦੇ, ਮੈਨੂੰ ਉਹ ਹੋ ਰਿਹਾ, ਗਰਮੀ ਜੀ ਬਾਹਲੀ ਲੱਗੀ ਜਾਂਦੀ ਹੈ, ਛਾਤੀ ਮੱਚੀ ਜਾਂਦੀ ਹੈ ਮੇਰੀ, ਮਾੜੀ ਵਾਰ ਹੋਰ ਪਾ ਕੇ ਲਿਆ ਕੇ ਦੇ ਦੁੱਧ ਦਾ ਗਲਾਸ ਜਾ। ਊਂ ਤਾਂ ਬਾਪੂ ਤੈਨੂੰ ਮੰਨ ਲਾ ਗੱਲ ਮੇਰੀ, ਚੱਲ ਲਿਆਉਣ ਦੇਣਾ ਬਾਪੂ ਕੋਈ ਨਹੀਂ। 20 ਵਾਰੀ ਇਹਨਾਂ ਨੂੰ ਕਹਿ ਦਿਓ, ਫੇਰ ਇਹ ਗੱਲ ਮੰਨਦੇ ਨੇ। ਕੀ ਹੋ ਗਿਆ, ਮੈਨੂੰ ਲੱਗਦਾ ਦੁੱਧ ਨੇ ਕੰਮ ਖਰਾਬ ਕਰਤਾ ਮੇਰਾ ਤਾਂ। 8 ਵੱਜ ਗਏ, ਨਾ ਤਾਂ ਹੁਣ ਡਾਕਟਰ ਮਿਲਣਾ, ਜੇ ਗੁਰਿੰਦਰ ਨੂੰ ਕਹੂੰਗਾ ਉਹ ਔਖਾ ਹੋਰ ਭਰ ਹੋਊ, ਮੈਨੂੰ ਤਾਂ ਦਵਾਈ ਨੂੰ ਬਹੁਤ ਔਖਾ ਗਾ, ਉਲਟੀ ਕਿਉਂ ਆ ਗਈ, ਮੈਨੂੰ ਲੱਗਦਾ ਮੇਰਾ ਸਰੀਰ ਦੁੱਧ ਨੇ ਜੋੜਤਾ। ਚਲ ਦੇਖਦੇ ਕੀ ਬਣਦਾ। ਉਹ ਬਾਪੂ ਕੀ ਹੋ ਗਿਆ, ਖੰਘੀ ਜਾਣਾ ਇੰਨਾ, ਗੁਰਿੰਦਰ ਹੈ ਉਹ, ਮੈਂ ਤਾਂ ਬਹਿ ਜੂੰਗਾ, ਪਰ ਤੇਰਾ ਆਹ ਹਾਲ ਕਾਹਤੇ ਹੋ ਗਿਆ ਇੰਨਾ ਯਾਰ, ਮੈਨੂੰ ਮੇਰਾ ਸਰੀਰ ਵੀ ਜੁੜ ਗਿਆ, ਪਤਾ ਨਹੀਂ ਕਿਉਂ ਇੰਨੀ ਖੰਘ ਆ ਰਹੀ ਆ। ਓਹੋ ਬਾਪੂ, ਮੈਂ ਤੈਨੂੰ ਕਹੀਦਾ ਜਾਣਾ ਵੀ ਗਲਤ ਮਾਲ ਤਾਂ ਨਾ ਖਾਇਆ ਕਰ, ਉਹਦਾ ਨਤੀਜਾ ਗਾ ਇਹ। ਉਹ ਖਾਣ ਨਾਲ ਨਹੀਂ ਹੋਇਆ, ਮੈਂ ਦਵਾਈ ਪੁੱਠੀ ਸਿੱਧੀ ਖਾ ਗਿਆ ਹੋਊਗਾ, ਕੋਈ ਡੰਗ ਦਾ ਫਰਕ ਪੈ ਗਿਆ ਹੋਊਗਾ ਮੈਨੂੰ, ਉਹਨਾਂ ਨਾਲ ਥੋੜ੍ਹੀ ਹੋਇਆ, ਮੈਨੂੰ ਦਵਾਈ ਪੁੱਠੀ ਸਿੱਧੀ ਖਾ ਗਿਆ ਹੋਊਗਾ ਮੈਂ। ਫਿਰ ਦਵਾਈ ਤਾਂ ਹੁਣ ਵੀ ਲੈਣੀ ਪੈਣੀ, ਚੱਲ ਦਵਾਈ ਦਵਾਈ ਲੈ। ਹਾਂ ਮੈਨੂੰ ਦਵਾਈ ਦਵਾ ਕੇ ਲੈ। ਚੱਲ ਚੱਲ ਉੱਠ ਉੱਠ ਚੱਲ ਉੱਠ ਚੱਲ ਉੱਠ ਚੱਲ। ਗੁਰਿੰਦਰ, ਉਹ ਗੁਰਿੰਦਰ ਪੁੱਤ ਮੀਂਹ ਆ ਗਿਆ, ਕੱਪੜੇ ਕੁੱਪੜੇ ਲਾ ਲਓ, ਬਹੁਤ ਜ਼ਿਆਦਾ ਮੀਂਹ ਆ ਰਿਹਾ ਦੇਖ। ਲੈ ਮੈਂ ਤਾਂ ਸੱਥ ਚੋਂ ਟਾਈਮ ਨਾਲ ਹੀ ਆ ਗਿਆ, ਮੇਰੇ ਬੰਤ ਵਰਗਿਆਂ ਨੇ ਮੈਨੂੰ ਟਾਈਮ ਲਵਾ ਦੇਣਾ ਸੀ, ਮੌਸਮ ਤਾਂ ਠੀਕ ਆ, ਖੈਰ ਐਸੀ ਗੱਲ ਨਹੀਂ, ਬੁਲਾਉਣਾ ਗੁਰਿੰਦਰ ਨੂੰ। ਗੁਰਿੰਦਰ, ਉਹ ਗੁਰਿੰਦਰ, ਉਹ ਰਿਹਾ ਯਾਰ। ਹਾਂ ਬਾਪੂ, ਕੀ ਹੋ ਗਿਆ? ਆ ਜਾ ਗੁਰਿੰਦਰ, ਮੈਂ ਤਾਂ ਐਂ ਕਹਿੰਦਾ ਸੀਗਾ, ਕਦ ਮੀਂਹ ਪਈ ਜਾਂਦਾ ਹਨਾ, ਤੇ ਪਕੌੜੇ ਪਕੌੜੇ ਬਣਾ ਲਓ ਮਾੜਾ ਜਿਹਾ, ਨਮਕੀਨ ਨਮਕੂਨ ਖਾ ਲੈਣੇ ਆ, ਸਮੋਸੇ ਸਮਾਸਾ ਨੂੰ ਜੀ ਕਰੀ ਜਾਂਦਾ। ਬਾਪੂ ਠੀਕ ਹੈ ਤੂੰ? ਉਹ ਤੂੰ ਹੁਣ ਤਾਂ ਹਾਲ ਠੀਕ ਹੋ ਗਿਆ, 4 ਦਿਨ ਪਹਿਲਾਂ ਇੰਨੀ ਤੈਨੂੰ ਖੰਘ ਹੋਈ ਵੀ ਤੀ, ਤੂੰ ਫੇਰ ਕਹਿਣ ਲੱਗ ਗਿਆ ਪਕੌੜੇ ਖਵਾ ਦਿਓ। ਉਹ ਗੁਰਿੰਦਰ, 100 ਰੁਪਏ ਦੀ ਕੀ ਗੱਲ ਹੈ,
ਮੈਂ ਕਿਹੜਾ ਢਿੱਡ ਭਰ ਕੇ ਖਾਣੇ, ਮੈਂ ਤਾਂ ਥੋੜੇ ਜਿਹੇ ਖਾਣੇ, ਜੀਭ ਦਾ ਸਵਾਦ ਹੀ ਆ। ਓ ਬਾਪੂ, ਆ ਜੀਭ ਦਾ ਸਵਾਦ ਹੀ ਮਰਾਉਂਦਾ ਗਾ, ਤੂੰ ਕਿਉਂ ਪਾਗਲ ਹੋਇਆ? ਤੂੰ ਤੂੰ ਕੱਢ ਲੈ ਹਫ਼ਤਾ ਹੋਰ, ਬਾਅਦ 'ਚ ਖਾਣੇ 'ਤੇ ਹੀ ਹੈ, ਫਿਰ ਠੀਕ ਹੋ ਗਿਆ ਤੂੰ ਬਿਲਕੁਲ। ਯਾਰ ਤੇਰਾ ਦਿਮਾਗ ਤਾਂ ਠੀਕ ਹੈ, 100 ਰੁਪਏ ਦੇ ਪਕੌੜੇ ਨਾਲ ਤੈਨੂੰ ਫਰਕ ਕੀ ਪੈਜੂ? ਮੈਨੂੰ ਕੋਈ ਫਰਕ ਨਹੀਂ ਬਾਪੂ ਪੈਂਦਾ, ਫਰਕ ਪੈਂਦਾ ਤੇਰੀ ਸਿਹਤ ਨੂੰ, ਤੇਰੀ ਸਿਹਤ ਹੋ ਜਾਣੀ ਖਰਾਬ, ਤੈਂ ਫਿਰ ਤੰਗ ਹੋਣਾ, ਤੈਂ ਫਿਰ ਸਾਨੂੰ ਵੀ ਤੰਗ ਕਰਨਾ, ਤੈਂ ਫਿਰ ਕਹੀ ਜਾਣਾ ਆਹ ਡਾਕਟਰ ਕੋਲ ਨਹੀਂ ਜਾਣਾ, ਉਹ ਡਾਕਟਰ ਕੋਲ ਜਾਣਾ। ਹੁਣ ਹੀ ਆਪਣਾ ਮੂੰਹ ਬੰਨ ਲੈ, ਤੰਗ ਤੂੰ ਵੀ ਹੋਊਗਾ, ਤੰਗ ਤੂੰ ਸਾਨੂੰ ਵੀ ਕਰੂੰਗਾ। ਮੈਨੂੰ ਲੱਗਦਾ ਤੁਸੀਂ ਐ ਨਹੀਂ ਲੋਟਣਾ, ਮੈਨੂੰ ਕੁੜੀ ਨੂੰ ਫੋਨ ਕਰਨਾ ਹੀ ਪੈਣਾ ਫਿਰ ਹੁਣ। ਬਾਪੂ ਤਾਂ ਨਾ ਉਹ ਹਿੰਡ ਕਰੀ ਬੈਠੇ, ਠੰਡਾ ਮੌਸਮ ਪਕੌੜੇ ਬਣਾ ਲਓ। ਬਾਪੂ ਜੀ ਤੁਸੀਂ ਇੰਨੀ ਤਾਂ ਬਿਮਾਰ ਹੋ ਗਏ ਹਟਿਓ। ਉਹ ਭਾਈ 100 ਰੁਪਏ ਦੇ ਕਿਰਸ ਨਾਲ ਉਸਨੂੰ ਫਰਕ ਕੀ ਪੈਂਦਾ, ਤੁਹਾਡੀ ਕਿਹੜਾ ਕੋਠੀ ਖਾਲੀ ਹੋਣ ਲੱਗੀ ਹੈ? ਹੋ ਹੋ, ਮੀਂਹ ਨੇ ਵੀ ਅੱਜ ਹੀ ਪੈਣਾ ਸੀ, ਮੈਂ ਤਾਂ ਸਾਰੀ ਭਿੱਜ ਗਈ। ਹਾਏ ਰੱਬਾ, ਇੱਥੇ ਰੱਖਾਂ ਛੱਤਰੀ, ਆਹ ਬਾਜਾਂ ਹੀ ਕਿੱਥੋਂ ਆਈ ਜਾਂਦੀਆਂ ਨੇ, ਕੀ ਰੌਲਾ ਪਾ ਰੱਖਿਆ ਇਹਨਾਂ ਨੇ। ਹੁਣ ਜਦ ਤੂੰ ਬਿਮਾਰ ਹੋਣ ਦੇ ਪਹਿਲਾਂ ਤੇਰੀ ਹਰੇਕ ਡਿਮਾਂਡ ਪੂਰੀ ਕਰੀ ਹੈ, ਤੂੰ ਪੀਜ਼ਾ ਵੀ ਸਾਤੋਂ ਮੰਗਾ ਲਿਆ ਸੀ, ਉਹ ਵੀ ਲੈ ਕੇ ਦੇ ਤਾ ਵੀ ਚੱਲ ਕੋਈ ਨਹੀਂ, ਸਿਆਣਾ ਸਰੀਰ ਖਾ ਲੈ, ਪਰ ਹੁਣ ਤੂੰ ਸਰੀਰ ਕਨੀ ਵੀ ਦੇਖਣਾ, ਤਾਂ ਨਹੀਂ ਖਪਦਾ ਹੈਗਾ, ਤੇਰੇ ਮਿੱਧੇ ਦੋਏ ਕਮਜ਼ੋਰ ਨੇ। ਮੇਰੀ ਗੱਲ ਸੁਣ ਲਓ, ਮੈਂ ਹਜੇ ਥੋੜ੍ਹਾ ਜਿਹਾ ਝੂਠ ਬੋਲਿਆ ਤਾਂ ਤੁਹਾਡੀ ਆਹ ਹਾਲਤ ਹੋ ਗਈ, ਜੇ ਮੈਂ ਕੁੜੀ ਨੂੰ ਬੁਲਾ ਲਿਆ ਨਾ ਤੁਹਾਡਾ ਜਲੂਸ ਕੱਢ ਦੂੰ। ਔਰ ਕੀ ਤੂੰ ਕੁੜੀ ਨੂੰ ਬੁਲਾ ਕੇ ਕਰੇਗਾ? ਉਹ 4 ਗੱਲਾਂ ਸਾਨੂੰ ਕਹਿ ਜੂਗੀ, ਤੇਰੀ ਪੱਖ ਲੈ ਲੂਗੀ, ਫਿਰ ਲੰਘ ਜੂਗੀ, ਅਸੀਂ ਫਿਰ 4 ਦਿਨ ਤੇਰੀ ਸੇਵਾ ਕਰ ਲਾਂਗੇ, ਫਿਰ ਤੇਰਾ ਉਹੀ ਕੰਮ ਹੋ ਜਾਣਾ। ਕੀ ਹੈ ਯਾਰ ਫਾਇਦਾ ਕੋਈ ਗੱਲ ਦਾ, ਘਰੇ ਕਲੇਸ਼ ਪਾ ਕੇ? ਜੇ ਇਹੀ ਜਿਹੀ ਗੱਲਾਂ ਤੁਸੀਂ ਕਰਦੇ ਹੋ ਨਾ, ਇਹ ਤਾਂ ਸੱਸਾਂ ਕਰਿਆ ਕਰਦੀਆਂ ਨੇ, ਤੁਸੀਂ ਸਹੁਰਾ ਹੋ ਕੇ ਆ ਗੱਲਾਂ ਕਰ ਰਹੇ ਹੋਗੇ, ਸਿਆਣੇ ਬਿਆਣੇ ਹੈਗੇ ਹੋਗੇ ਤੁਸੀਂ, ਬੁੜੀਆਂ ਦਾ ਤਾਂ ਚੱਲ ਮੰਨਿਆ। ਜੇ ਕੋਈ ਦੁਸ਼ਮਣੀ ਹੈ ਤਾਂ ਕੱਢ ਲੈ ਭਾਈ, ਵੀ ਆ ਵਰਿੰਦਰ ਤਾਂ ਆਹ ਕੰਮ ਨਹੀਂ ਕਰਿਆ, ਅਸੀਂ ਤਿਆਰ ਹਾਂ। ਕੱਢੀ ਨਹੀਂ ਮੈਂ ਦੁਸ਼ਮਣੀ, ਮੈਂ ਲਾਉਣਾ ਕੁੜੀ ਨੂੰ ਫੋਨ। ਓ ਬਾਪੂ ਤੂੰ ਕਿਉਂ ਤੂੰ ਚੱਲਾ ਹੋਇਆ ਤੂੰ ਯਾਰ, ਕਿਉਂ ਉਹਨੂੰ ਤੈਨੂੰ ਤੰਗ ਕਰ ਰਿਹਾ ਐਡੀ ਦੂਰੋਂ ਆਊਗੀ ਉਹ, ਇੰਨਾ ਮੀਂਹ ਪੈ ਰਿਹਾ ਤਾਂ ਦੇਖ ਤੂੰ। ਫਿਰ ਤੈਨੂੰ ਫਰਕ ਪੈਂਦਾ ਤੀ ਲਿਆ ਦੇ ਖਾਣ ਨੂੰ? ਕੀ ਬੋਲਿਆ ਤੂੰ, ਮੈਂ ਵੀਰੇ ਤੇ ਭਾਬੀ ਨੂੰ ਗਲਤ ਸਮਝ ਬੈਠੀ, ਰੋਟੀ ਖਾਂਦੇ ਚੱਜ ਇਹਨੂੰ ਆਪ ਨੂੰ ਨੀ ਹੈਗੇ, ਤਮਾਸ਼ੇ ਕਰਦਾ ਫਿਰਦਾ, ਨਾ ਮੀਨਾ ਦਾ ਲਾਈ ਜਾਂਦਾ, ਕੋਈ ਨਾ ਇਹਨਾਂ ਨੂੰ ਮੈਂ ਦੱਸਦੀ ਆ। ਮੈਨੂੰ ਲੱਗਦਾ ਫਿਰ ਫੋਨ ਕਰਨਾ ਪਊਗਾ ਰਾਣਾ ਨੂੰ। ਤੂੰ ਹੱਦ ਕਰੀ ਜਾਂਦਾ ਯਾਰ, ਫੋਨ ਕਰਨਾ ਫੋਨ ਲੈ, ਮ੍ਰਿਤੀ ਆ ਗਈ। ਦੀਦੀ ਤੁਸੀਂ? ਬਾਪੂ ਬਸ ਕਰ, ਸਭ ਸੁਣ ਲਿਆ ਮੈਂ ਤੇਰੇ ਬਾਰੇ। ਉਹ ਪੁੱਤ ਮੈਂ ਤਾਂ ਇਹਨਾਂ ਨੂੰ ਥੋੜ੍ਹੇ ਜਿਹੇ ਕਿਤੇ ਪਕੌੜੇ ਖਵਾ ਦਿਓ, ਕਿੱਡੀ ਕੁ ਗੱਲ ਸੀਗਾ, ਇਹ ਮੈਨੂੰ ਚਾਰੇ ਚੱਕੇ ਪੈ ਗਏ। ਬਾਪੂ ਬਸ ਕਰ, ਆਹ ਸਾਰਾ ਕੁਛ ਸੁਣ ਲਿਆ ਮੈਂ, ਤੇਰੀ ਸਾਰੀ ਚਲਾਕੀਆਂ ਦੇਖ ਲਈਆਂ, ਮਾੜੀ ਮੋਟੀ ਤੈਨੂੰ ਸ਼ਰਮ ਕਰਨੀ ਚਾਹੀਦੀ ਆ, ਸਿਆਣਾ ਸਰੀਰ ਹੈ ਤੇਰਾ, ਆਹ ਦੇਖ ਲੈ ਮੈਂ ਕਸੂਰ ਇਹਨਾਂ ਦਾ ਕੱਢੀ ਜਾਂਦੀ, ਕਸੂਰ ਤੇਰਾ ਆ। ਅਸੀਂ ਤਾਂ ਰਾਣੋ ਕੱਦੇ ਮਿੰਤਾਂ ਕਰ ਰਹੇ ਵੀ ਪਕੌੜੇ ਨਾ ਖਾ, 4 ਦਿਨ ਪਹਿਲਾਂ ਇਹਦੀ ਇੰਨੀ ਬੁਰੀ ਹਾਲਤ ਦੀ, ਡਾਕਟਰ ਕਹਿੰਦਾ ਤਲਾ ਹੋਇਆ ਜਮਾਂ ਨਾ ਖੜਾਈ, ਹੁਣ ਮੈਂ ਕਿਵੇਂ ਖੜਾ ਦਵਾਂ ਦੱਸ, ਬਾਪ ਹੈ ਫਿਰ ਵੀ ਤਰਸ ਆਉਂਦਾ ਦੇਖ ਕੇ। ਬਾਪੂ ਤੂੰ ਤਾਂ ਕਹਿੰਦਾ ਹੈ ਮੈਨੂੰ ਨਾਲ ਲੈ ਜਾ ਨਾਲ ਲੈ ਜਾ, ਹੈ ਤੂੰ ਆਪਣੇ ਪੁੱਤ ਨਾਲ ਤਾਂ ਤੂੰ ਕੱਟ ਨਹੀਂ ਸਕਦਾ, ਬੇਗਾਨੇ ਪੁੱਤ ਨਾਲ ਕਿਵੇਂ ਕੱਟੂੰਗਾ, ਹੈ ਜਦ ਇਹਨਾਂ ਨੇ ਕਿਹਾ ਤਾਂ ਤੈਨੂੰ ਡਾਕਟਰ ਨੇ ਮਨਾ ਕੀਤਾ, ਤੂੰ ਫੇਰ ਤੰਗ ਕਰੀ ਜਾਂਦਾ, ਮੈਂ ਸਾਰਾ ਕੁਛ ਸੁਣਿਆ ਉੱਥੇ, ਹੁਣ ਨਾ ਕਹਿ ਦੀ ਕਿ ਇਹ ਝੂਠ ਬੋਲਦੇ ਨੇ। ਪਹਿਲਾਂ ਵੀਰੇ ਜੇ ਤੁਹਾਨੂੰ ਬੁਲਾਇਆ ਗਾ, ਇਹਨੂੰ ਅਸੀਂ ਜਮ੍ਹਾਂ ਤੰਗ ਨਹੀਂ ਕਰਦੇ, ਜਿਹੜੀ ਚੀਜ਼ ਮੰਗਦਾ ਲੈ ਕੇ ਦੇ ਦਿੰਦੇ, ਜਿੱਥੇ ਕਹਿੰਦਾ ਅਸੀਂ ਲੰਘ ਜਾਂਦੇ ਉੱਥੇ, ਜਾਂ ਇੱਕ ਵਾਰੀ ਕਹਿ ਦੇ ਅਸੀਂ ਤੰਗ ਕਰਦੇ ਹਾਂਗੇ, ਤੇਰੇ ਕੋਲ ਫੋਨ ਕਰਕੇ ਰੋਊਗਾ ਇਹ ਝੂਠਾ ਮੂਠਾ। ਬੋਲ ਬਾਪੂ ਹੁਣ ਨੀਵੀਂ ਪਾ ਕੇ ਖੜ ਗਿਆ, ਹੈ ਜ਼ੁਲਮ ਤੂੰ ਇਹਨਾਂ ਤੇ ਕਰਦਾ ਰਿਹਾ, ਮਿੰਟ ਲਾਇਆ ਤੂੰ ਮੈਨੂੰ ਫੋਨ ਕਰਨ ਤੇ, ਕੀ ਗੱਲ ਹੁਣ ਬੋਲਦਾ ਨਹੀਂ? ਪੁੱਤ ਮੈਂ ਕੀ ਬੋਲਾਂ ਹੁਣ, ਤੂੰ ਸਾਰਾ ਕੁਛ ਜਦੋਂ ਸੁਣ ਹੀ ਲਿਆ, ਪਤਾ ਨਹੀਂ ਮੈਂ ਤੋਂ ਕਿਉਂ ਝੂਠ ਬੋਲਿਆ ਗਿਆ, ਕਿਹੜੇ ਲਾਲਚ ਨੂੰ ਬੋਲਿਆ ਗਿਆ। ਬਾਪੂ ਕੀ ਹੋ ਰਿਹਾ ਮੈਨੂੰ, ਆਹ ਗੱਲਾਂ ਚੰਗੀਆਂ ਨਹੀਂ ਹੈਗੀਆਂ, ਤੈਨੂੰ ਮਾੜੀ ਮੋਟੀ ਆਪਣੀ ਉਮਰ ਦਾ ਧਿਆਨ ਰੱਖਣਾ ਚਾਹੀਦਾ ਸੀ, ਜੇ ਅਜੇ ਮਾਂ ਜਿਉਂਦੀ ਤੈਨੂੰ ਇਹ ਕੁਛ ਕਰਨ ਦੇ ਰਹਿੰਦੀ, ਪਰਿਵਾਰ ਨੂੰ ਇੱਕ ਬਣਾ ਕੇ ਰੱਖੀਦਾ ਹੁੰਦਾ, ਐ ਨਹੀਂ ਵਿਆਹ ਇਲਜ਼ਾਮ ਲਾ ਤੇ ਘਰ ਤੋੜਨ ਨੂੰ ਮਿੰਟ ਲਾਇਆ, ਉਹਨਾਂ ਨੇ ਤਾਂ ਇੱਕ ਵਾਰ ਵੀ ਫੋਨ ਨਹੀਂ ਕਰਿਆ ਇੱਕ ਵਾਰ ਵੀ। ਬਾਪੂ ਗੱਲ ਸੁਣ, ਤੂੰ ਦੁਸ਼ਮਣ ਨਹੀਂ ਹੈਗਾ ਸਾਡਾ, ਤੂੰ ਸਾਡਾ ਬਾਪ ਹੈਗਾ, ਅਸੀਂ ਤੇਰੇ ਬਾਰੇ ਫੇਰ ਸੋਚਦੇ ਹਾਂ, ਤੂੰ ਇੱਕ ਵਾਰ ਸੋਚਿਆ ਵੀ ਮੇਰੇ ਜਵਾਕ ਨੇ ਇਕੱਲਾ ਇਕੱਲਾ ਮੁੰਡਾ ਮੈਂ ਤੇਰਾ ਦੱਸੂ, ਮੇਰੇ ਨਾਲੇ ਵੈਰ ਪਾਈ ਜਾਂਦਾ, ਜੇ ਪਹਿਲਾਂ ਮਾਂ ਜਿਉਂਦੀ ਹੁੰਦੀ ਫਿਰ ਤੂੰ ਐਂ ਕਰਦਾ? ਉਹਦਾ ਕਣਾ ਕਰਦੀ ਨਹੀਂ ਸੀ, ਉਹ ਤਾਂ ਮੇਰਾ ਪੁੱਤ ਮੇਰੀ ਨੂੰਹ ਮੇਰਾ ਪੁੱਤ ਐਂ ਕਰਦੀ ਫਿਰਦੀ ਹੁੰਦੀ ਸੀ, ਤੂੰ ਪਤਾ ਤੰਗ ਕਾਹਦੇ ਕਰਨ ਲੱਗ ਗਿਆ। ਬੋਲ ਬਾਪੂ ਹੁਣ ਕਾਹਨੂੰ ਚੁੱਪ ਹੁੰਦਾ ਆ? ਦੀਦੀ ਅਸੀਂ ਤਾਂ ਕਦੋਂ ਦੇ ਸਮਝਾ ਰਹੇ ਹਾਂ, ਸਮਝਦੇ ਹੀ ਨਹੀਂ ਹੈਗੇ, ਕਹਿ ਦਿੰਦੇ ਮੈਂ ਤਾਂ ਕੁੜੀ ਨੂੰ ਫੋਨ ਕਰਦਾ, ਮੈਂ ਕੁੜੀ ਨੂੰ ਦੇ ਦੂੰਗਾ ਸਾਰਾ ਕੁਛ, ਆਹ ਕੁਛ ਹੈਗਾ ਇਹਦੇ ਕੋਲ ਤਾਂ। ਜੇ ਤਾਂ ਚਾਹ ਗਰਮ ਦੇ ਦੀ, ਗਰਮ ਕਾਹਦੀ, ਠੰਡੀ ਕਰਕੇ ਦਿਓ, ਇਹ ਠੰਡੀ ਕਰਕੇ ਦਿਓ, ਕਹਿੰਦੇ ਜੀ ਬਰਫ਼ ਪਾ ਦਿਓ, ਬੰਦਾ ਕਿੱਧਰ ਨੂੰ ਜਾਵੇ ਦੱਸ? ਵੀਰੇ ਮੈਂ ਸਾਰਾ ਕੁਛ ਸੁਣ ਲਿਆ। ਗੁਰਿੰਦਰ
मैं पता नहीं किहड़े लोगों की चक ते चढ़ गया, पता नहीं लोग मेरे की कन्न भरते रहे। लोग कोई कहिंदे जमीन पिछे फिरदा, मैं लोगों दीआं गल्लां सुणदा रहा, पर मैं कदे आपदे दिमाग तों दा कम ही नहीं लै, मैं अपने बच्चे नाल वैर कमा रहा, मैं की कर रहा। फिर भी मैनू लगता भी मेरे तो गलती हुई है, तो मैं अपनी गलती का सुधार कर लेना चाहिए। बापू देख तू साडे नाल किन्ना माड़ा किया, साडी जगह होर हुंदा ना तो अपने मन के नफरत लैके आता। असं तेरे नाल कभी नफरत नहीं की, कभी राणो भैन फोन नहीं किया, सानू यही रहा भी सियाना शरीर है कला रहिंदा गा, चलो बंदे दे मन च खबर किहो जिहा ख्याल आउंदा, असीं हस हस के तेरी गल्लां जरी गए, पर बापू अज दे बाद कोई ऐसा काम ना करी, ठीक है। जे तैनूं तेरी गलती दा अहसास है ना तो बहुत वधिया गल है, तैनूं टाइम रहिंदे हुणे गलती दा अहसास हो गया, ठीक है। होर बापू जो डॉक्टर ने कहा वह गल मन लै, ठीक है पुत्तर। जरूरी नहीं कि आप आह चीज़ खानी है वह चीज़ खानी है, अपनी सेहत वल पहला देख। असीं कहिड़े तेरे दुश्मन है भी तैनूं गलत चीज़ देवांगे, तैनूं भुखा रखांगे, ਅਸੀਂ ਤਾਂ ਜੋ ਡਾਕਟਰ ਨੇ ਕਿਹਾ ਤੈਨੂੰ ਉਹੀ ਕੁਛ ਦੇ ਰਹੇ ਹੈਗੇ, ਉਹ ਤਾਂ ਉਲਟ ਦੇਵਾਂਗੇ। ਇੱਕ ਤੁਸੀਂ ਤਾਂ ਰਹਿ ਗਏ ਸਾਨੂੰ ਦੇਖਣ ਨੂੰ। ਸਹੀ ਗੱਲ ਆ ਧੀਏ, ਪਤਾ ਨਹੀਂ ਮੈਂ ਕਿਹੜੇ ਲੋਕਾਂ ਦੇ ਮਗਰ ਲੱਗ ਪਿਆ। ਚਲੋ ਛੱਡੋ, ਮਾਫੀ ਦੇ ਕਾਬਲ ਵੀ ਹੈ ਨਹੀਂ ਮੈਂ ਤਾਂ। ਚੱਲ ਬਾਪੂ ਛੱਡ ਗੱਲ, ਕੋਈ ਨਹੀਂ, ਇੱਕ ਪਿਓ ਆਪਣੇ ਪੁੱਤ ਤੋਂ ਮਾਫੀ ਨਹੀਂ ਮੰਗਦਾ, ਤੈਨੂੰ ਅਹਿਸਾਸ ਹੋ ਗਿਆ, ਇੰਨਾ ਹੀ ਬਹੁਤ ਹੈ। ਕਰਮਜੀਤ ਐਂ ਕਰ, ਰਾਣੋ ਆਈ ਹੋਈ ਹੈਗੀ, ਚਾਹ ਚੂ ਬਣਾ, ਨਾਲੇ ਇਹਦੇ ਕੱਪੜੇ ਚੇਂਜ ਕਰਾ, ਭਿੱਜੀ ਪਈ ਹੈ ਵਿਚਾਰੀ, ਜਾ। ਹਾਂ ਚੱਲ ਜਾ, ਮੈਂ ਤਾਂ ਉਰੇ ਲੰਘ ਰਹੀ ਸੀ, ਮੈਂ ਸੋਚਿਆ ਉਰੇ ਗੇੜਾ ਹੀ ਮਾਰ ਜਾ ਮੈਂ।